ਬੜਾ ਕਰਦੀ ਸੀ ਬਾਬੂ ਚੋਣਾ, ਕਹਿੰਦੀ ਕਦੇ ਵੀ ਮੈਂ ਤੈਨੂੰ ਨਹੀਂ ਪਾਉਣਾ। ਕਰਦੀ ਸੀ ਬੜਾ ਤੂੰ ਰੋਣਾ ਧੋਣਾ, ਕਹਿੰਦੀ ਸੀ ਤੂੰ ਤੇਰੇ ਸਿਵਾ ਕਿਸੇ ਦੀ ਵੀ ਨਹੀਂ ਹੋਣਾ। ਪਰ ਅੱਜ ਪਤਾ ਲੱਗਿਆ ਕਿ ਤੂੰ ਸੀ ਕਰਨਾ, ਪਹਿਲੇ ਕੰਮ ਕਰਦੀ ਸੀ ਲੈ ਕੇ ਸਲਾਹ। ਹੁਣ ਦੱਸਦੀਆਂ ਸਾਨੂੰ ਤੂੰ ਹਵਾ ਦਵਾਈ ਸਾਡੀ ਜ਼ਿੰਦਗੀ ਚ ਦਿੱਤੀ ਮਜ਼ਾ ਬਾਦ 24 ਕਿਤੇ ਸਾਰੇ ਕਿਤੇ ਸਫਾ। ਹੁਣ ਫੇਰ ਲਈਆਂ ਆਪਣੀ ਤੂੰ ਨਿਗਾ ਸਾਡੀ ਰੂਹ ਨੂੰ ਵੀ ਦਿੱਤਾ ਤੂੰ ਹਿਲਾ। ਗੱਲ ਸੱਚ ਹੋ ਗਈ ਅੱਜ 100 ਟਕਾ ਤੂੰ ਨਿਕਲੀ ਬੜੀ ਬੇਵਫਾ।